चैनल सबसक्राइब करके नाल ਉਹਦੇ ਇੱਕ ਬੈਲ ਵਾਲਾ ਆਈਕਨ ਆਉਂਦਾ ਹੋਏਗਾ ਉਹਨੂੰ ਜਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਸਾਡੇ ਹਰ ਇੱਕ ਨੋਟੀਫਿਕੇਸ਼ਨ ਮਿਲ ਸਕੇ ਸਾਡੀ ਹਰ ਇੱਕ ਵੀਡੀਓ ਦਾ। ਸੋ ਜੀ ਮੈਂ ਵਰਿੰਦਰ ਸਿੰਘ ਸਵਾਗਤ ਕਰਦਾ ਆਪ ਸਭ ਜੀ ਦਾ ਤੁਹਾਡੇ ਆਪਣੇ PBK ਚੈਨਲ ਉੱਤੇ ਤੇ ਸ਼ੁਰੂ ਕਰਦੇ ਹਾਂ ਆਪਣੀ ਫ੍ਰੀ ਸੀਰੀਜ਼ ਪਤੇਂਤੇ C ਇਨ ਪੰਜਾਬੀ। ਪਰ ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਸੋ ਜੀ 202 ਨੰਬਰ ਪੇਜ ਤੋਂ ਆਪਾਂ ਸ਼ੁਰੂ ਕਰਨ ਲੱਗੇ ਹਾਂ। ਸਰਵੋ ਆਊਟੋ ਡਿਸਟ੍ਰੀਬਿਊਟੋਰੇ ਵੇਖਦੇ ਹਾਂ ਕੀ ਹੁੰਦਾ, ਫੋਟੋ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਿਹੜਾ ਇਹ ਵਾਲਾ ਸਿਸਟਮ ਤੁਸੀਂ ਦੇਖਦੇ ਪਿਆ ਹੁੰਦਾ ਆਪਣਾ ਸਰਵੋ ਆਊਟੋ ਡਿਸਟ੍ਰੀਬਿਊਟੋਰੇ ਇਹ ਵਾਲਾ, ਠੀਕ ਹੈ ਜੀ। ਸੋ ਇੱਥੇ ਆਪਣੇ ਟਾਇਰ ਨੇ, ਇੱਥੇ ਇਹਨਾਂ 'ਚ ਬ੍ਰੇਕਾਂ ਸਿਸਟਮ ਲੱਗੇ ਹੋਏ ਨੇ ਸਾਰੇ। ਉਸ ਤੋਂ ਬਾਅਦ ਇਹ ਵਾਲੇ ਦੇਖੋ ਇਹਨੇ ਜੁੰਤੀ ਅਕੋਪੀਆਮੈਂਟੋ, ਇੱਥੇ ਕੀ ਲੱਗਦੇ ਨੇ ਆਪਣੇ ਪੈਪ ਜਿਹੜੇ ਆਪਣੇ ਸਰਵੋ ਦੇਵੀਆ ਤੋਰੇ 'ਚ ਜਿਹੜੇ ਪੈਪ ਨਿਕਲੇ ਸੀ ਦੋ, ਇੱਕ ਆਟੋਮੈਟਿਕੋ ਅਤੇ ਇੱਕ ਆਪਣਾ ਮੋਦਰਾਬਿਲੇ, ਉਹ ਦੋਨੋਂ ਇੱਥੇ ਕਨੈਕਟ ਹੁੰਦੇ ਆ, ਠੀਕ ਹੈ। ਇੱਥੇ ਕਨੈਕਟ ਹੋਣ ਤੋਂ ਬਾਅਦ ਹਵਾ ਆਪਣੀ ਸਿੱਧਾ ਸਰਵੋ ਆਊਟੋ ਡਿਸਟ੍ਰੀਬਿਊਟੋਰੇ ਵਿੱਚ ਜਾਂਦੀ ਆ। ਅਤੇ ਆਟੋਮੈਟਿਕ ਹੋ ਜਿਹਦੇ ਤੁਹਾਨੂੰ ਪਤਾ ਹੀ ਹੈ ਕਿ ਹਮੇਸ਼ਾ ਹੀ ਹਵਾ ਦਾ ਪ੍ਰੈਸ਼ਰ ਹੁੰਦਾ ਅਤੇ ਉਹ ਹਵਾ ਦਾ ਪ੍ਰੈਸ਼ਰ ਇੱਥੇ ਜਾ ਕੇ ਇਸ ਟੈਂਕੀ ਵਿੱਚ ਇਕੱਠਾ ਹੋ ਜਾਂਦਾ, ਜਿਹਨੂੰ ਕਹਿੰਦਾ ਸਰਬਾਤੋਇਓ ਆਊਜ਼ੀਲੀਆਰੀਓ, ਠੀਕ ਹੈ। ਇਸ ਟੈਂਕੀ ਵਿੱਚ ਇਕੱਠਾ ਹੋ ਜਾਂਦਾ ਸਾਰਾ ਹਵਾ ਦਾ ਪ੍ਰੈਸ਼ਰ ਆਟੋਮੈਟਿਕ ਉਹਦੇ ਥਰੂ। ਅਤੇ ਮੋਦਰਾਬਿਲੇ ਵਿੱਚ ਉਦੋਂ ਹਵਾ ਦਾ ਪ੍ਰੈਸ਼ਰ ਹੁੰਦਾ ਜਦੋਂ ਆਪਾਂ ਬ੍ਰੇਕ ਪੈਡਲ ਦੱਬਦੇ ਹਾਂ ਅਤੇ ਇਹ ਬ੍ਰੇਕ ਰਿਮੋਰਕਿਓ ਜਿਹੜੀ ਬ੍ਰੇਕ ਹੁੰਦੀ ਥੋੜ੍ਹੀ ਜਿਹੀ ਪਹਿਲਾਂ ਲੱਗ ਜਾਂਦੀ ਹੈ ਗੱਡੀ ਨਾਲੋਂ, ਆਪਣੀ ਮੋਤਰੀਚੇ ਨਾਲੋਂ। ਕੀ ਹੋਏਗਾ ਜੇਕਰ ਰਿਮੋਰਕਿਓ ਦੀ ਬ੍ਰੇਕ ਥੋੜ੍ਹੀ ਜਿਹੀ ਲੇਟ ਵੱਜੀ ਅਤੇ ਮੋਤਰੀਚੇ ਨੂੰ ਉਹਨੇ ਧੱਕਾ ਮਾਰਨਾ ਸ਼ੁਰੂ ਕਰ ਦੇਣਾ, ਜਿਸ ਕਰਕੇ ਮੋਤਰੀਚੇ 'ਤੇ ਇੱਕ ਲੋਡ ਪਏਗਾ, ਠੀਕ ਹੈ। ਬ੍ਰੇਕ ਦੇ ਉੱਤੇ ਲੋਡ ਪਏਗਾ, ਜਿਸ ਕਰਕੇ ਰਿਮੋਰਕਿਓ ਦੀ ਬ੍ਰੇਕ ਥੋੜ੍ਹਾ ਜਿਹਾ ਪਹਿਲਾਂ ਵੱਜਣੀ ਸ਼ੁਰੂ ਹੋ ਜਾਂਦੀ ਆ ਬ੍ਰੇਕ ਪੈਡਲ ਦੱਬਦੇ ਹੀ। ਸੋ ਉਸ ਤੋਂ ਬਾਅਦ ਮੋਦਰਾਬਿਲੇ ਵਿੱਚੋਂ ਹਵਾ ਨਿਕਲੀ ਅਤੇ ਇੱਥੇ ਪਹੁੰਚੀ। ਉਸ ਤੋਂ ਬਾਅਦ ਜਿਵੇਂ ਹੀ ਆਪਾਂ ਬ੍ਰੇਕ ਪੈਡਲ ਦੱਬਾਂਗੇ ਇਹਨਾਂ ਪੈਪਾਂ ਰਾਹੀਂ ਸਾਰੀ ਆਪਣੀ ਜਿਹੜੀ ਵੀ ਬ੍ਰੇਕਾਂ ਵਾਲੇ ਸਿਸਟਮ ਨੇ ਉਹਨਾਂ 'ਚ ਹਵਾ ਪਹੁੰਚੇਗੀ ਅਤੇ ਆਪਣਾ ਬ੍ਰੇਕ ਸਿਸਟਮ ਕੰਮ ਕਰਨਾ ਸ਼ੁਰੂ ਕਰ ਦੇਗਾ। ਅਤੇ ਇਹ ਸਾਰਾ ਕੰਟਰੋਲ ਕੌਣ ਕਰਦਾ? ਸਰਵੋ ਆਊਟੋ ਡਿਸਟ੍ਰੀਬਿਊਟੋਰੇ। ਧਿਆਨ ਰੱਖਿਓ, ਸਰਵੋ ਆਊਟੋ ਡਿਸਟ੍ਰੀਬਿਊਟੋਰੇ ਅਤੇ ਸਰਵੋ ਡਿਸਟ੍ਰੀਬਿਊਟੋਰੇ ਇਹਨਾਂ ਦੋਨਾਂ ਵਿੱਚ ਕੰਫਿਊਜ਼ ਨਹੀਂ ਹੋਣਾ, ਠੀਕ ਹੈ। ਸੋ ਆਪਣੀ ਜਿਹੜੀ ਤੀਸਰੀ ਟੈਂਕੀ ਹੁੰਦੀ ਹੈ ਉਹਦੇ ਵਿੱਚੋਂ ਹਵਾ ਨਿਕਲ ਕੇ ਆਟੋਮੈਟਿਕਾ ਵਿੱਚ ਆਉਂਦੀ ਹੈ, ਜਿਸ ਤੋਂ ਬਾਅਦ ਇਸ ਟੈਂਕੀ ਵਿੱਚ ਇਕੱਠੀ ਹੁੰਦੀ ਹੈ, ਜਿਹਦੀ ਹੈਲਪ ਨਾਲ ਆਪਣੀ ਇਹ ਵਾਲੀ ਬ੍ਰੇਕਾਂ ਕੰਮ ਕਰਨੀਆਂ ਸ਼ੁਰੂ ਕਰਦੀਆਂ ਨੇ, ਠੀਕ ਹੈ। ਇਹ ਹਵਾ ਜਿਹੜਾ ਪ੍ਰੈਸ਼ਰ ਹੋਏਗਾ ਇੱਥੇ ਆ ਕੇ ਇੱਕ ਵਾਲ ਜਿਹੇ ਨੂੰ ਖੋਲ੍ਹੇਗਾ, ਜਿਸ ਕਰਕੇ ਆਪਣੀਆਂ ਬ੍ਰੇਕਾਂ ਜਿਹੜੀਆਂ ਵੱਜਣੀ ਸ਼ੁਰੂ ਹੋਣਗੀਆਂ ਇਸ ਟੈਂਕੀ ਦੇ ਥਰੂ। ਸੋ ਇਹ ਜਿਹੜਾ ਪੂਰਾ ਸਰਵੋ ਆਊਟੋ ਡਿਸਟ੍ਰੀਬਿਊਟੋਰੇ ਇਹਨੂੰ ਦੋ ਹਿੱਸਿਆਂ 'ਚ ਵੰਡਿਆ ਹੁੰਦਾ, ਉੱਤੇ ਵਾਲਾ ਹਿੱਸਾ ਅਤੇ ਨੀਚੇ ਵਾਲਾ ਹਿੱਸਾ। ਨੀਚੇ ਵਾਲਾ ਹਿੱਸਾ ਆਪਣਾ ਫਰੇਨੋ ਸਰਵਿਸਿਓ ਲਗਾਉਂਦਾ ਹੈ, ਠੀਕ ਹੈ, ਮਤਲਬ ਆਪਣੀ ਨੋਰਮਲ ਪੈਦਾਲੇ ਵਾਲੀ ਬ੍ਰੇਕ ਲਗਾਉਂਦਾ ਹੈ। ਅਤੇ ਉੱਤੇ ਵਾਲਾ ਹਿੱਸਾ ਕੀ ਕਰਦਾ? ਇਹਦੇ ਥਰੂ ਆਪਣੀ ਫਰੇਨੋ ਆਟੋਮੈਟਿਕੋ ਅਤੇ ਫਰੇਨੋ ਮਨੂਆਲੇ ਲੱਗਦੀ ਆ, ਮਨੂਆਲੇ ਇਹਦੇ ਥਰੂ ਲੱਗਦੀ ਆ, ਠੀਕ ਹੈ। ਜਿਹੜਾ ਬਟਨ ਜਿਹਾ ਲੱਗਾ ਇਹਦੇ ਨਾਲ, ਇਹਨੂੰ ਬਾਹਰ ਕੱਢੋ ਅਤੇ ਅੰਦਰ ਪਾਓ, ਉਹਦੇ ਉਸ ਹਿਸਾਬ ਨਾਲ ਆਪਣੀ ਬ੍ਰੇਕ ਲੱਗਦੀ ਆ। ਸੋ ਉਸ ਤੋਂ ਬਾਅਦ ਜਿਹੜੀ ਆਟੋਮੈਟਿਕੋ ਵਾਲੀ ਜਿਹੜੀ ਪੈਪ ਹੋਏਗੀ ਉਹਦੇ ਜਦੋਂ ਤੱਕ ਹਵਾ ਅੰਦਰ ਬਣੀ ਹੋਈ ਹੈ ਤਦ ਤੱਕ ਬ੍ਰੇਕ ਨਹੀਂ ਲੱਗਦੀ। ਜਿਵੇਂ ਹੀ ਹਵਾ ਉਹਦੇ 'ਚੋਂ ਖਤਮ ਹੋ ਜਾਏਗੀ, ਜਿਹੜੀ ਆਪਣੇ ਪੈਪਾਂ ਨੇ ਉਹਨਾਂ 'ਚ ਹਵਾ ਖਤਮ ਹੋ ਜਾਏਗੀ ਅਤੇ ਇੱਥੇ ਜਿਹੜੀ ਆਪਣੀ ਬ੍ਰੇਕਾਂ ਹੋਣਗੀਆਂ ਉਹ ਲੱਗ ਜਾਣਗੀਆਂ। ਮਤਲਬ ਕਿ ਬਾਈ ਚਾਂਸ ਆਪਣਾ ਰਿਮੋਰਕਿਓ ਗਲਤੀ ਨਾਲ ਛੁੱਟ ਵੀ ਜਾਂਦਾ, ਟੁੱਟ ਵੀ ਜਾਂਦਾ ਉਹਦੀ ਕੁੰਡੀ ਕਾਂਡੀ ਜੀ, ਅਤੇ ਉਹਦੇ 'ਚ ਹਵਾ ਦਾ ਪ੍ਰੈਸ਼ਰ ਖਤਮ ਹੋ ਜਾਏਗਾ, ਜਿਸ ਕਰਕੇ ਉਹਦੀ ਆਟੋਮੈਟਿਕ ਬ੍ਰੇਕ ਲੱਗ ਜਾਏਗੀ, ਠੀਕ ਹੈ ਜੀ। ਸੋ ਵਧਦੇ ਹਾਂ ਪਹਿਲੇ ਸਵਾਲ 'ਤੇ। ਇਲ ਸਰਵੋ ਆਊਟੋ ਡਿਸਟ੍ਰੀਬਿਊਟੋਰੇ è montato sul rimorchio। ਸੋ ਇਹ ਰਿਮੋਰਕਿਓ ਉੱਤੇ ਲੱਗਾ ਹੁੰਦਾ, ਰਿਮੋਰਕਿਓ ਸੈਮੀ ਰਿਮੋਰਕਿਓ ਦੋਨਾਂ ਉੱਤੇ ਲੱਗਾ ਹੁੰਦਾ। ਸੋ ਇੱਥੇ ਰਿਮੋਰਕਿਓ ਲਿਖਿਆ ਹੈ ਵੈਰੋ। ਵਧਦੇ ਅਗਲੇ ਸਵਾਲ 'ਤੇ। Al servo autodistributore sono collegati in ingresso due tubi, quello del moderabile e quello dell'automatico। ਸੋ ਜੀ ਇਸ ਸਵਾਲ 'ਚ ਕਹਿੰਦਾ ਪਿਆ ਸਰਵੋ ਆਊਟੋ ਡਿਸਟ੍ਰੀਬਿਊਟੋਰੇ sono collegati, ਉਹਦੇ 'ਤੇ ਕਨੈਕਟਡ ਹੁੰਦੀਆਂ ਨੇ ਜਿਹੜੀ ਅੰਦਰ ਐਂਟਰੀ ਕਰਦੀਆਂ ਨੇ ਦੂਏ ਤੂਬੀ, ਦੋ ਪੈਪਾਂ ਲੱਗੀਆਂ ਹੁੰਦੀਆਂ ਨੇ ਆਟੋਮੈਟਿਕੋ ਅਤੇ ਮੋਦਰਾਬਿਲੇ, ਕੁਐਲੋ ਦੈਲ ਮੋਦਰਾਬਿਲੇ e quello del automatico, ਠੀਕ ਹੈ। ਦੋ ਪੈਪ ਹੀ ਲੱਗੇ ਹੁੰਦੇ ਜਿਹੜੀ ਹਵਾ ਅੰਦਰ ਭੇਜਦੇ ਨੇ ਆਟੋਮੈਟਿਕੋ ਅਤੇ ਮੋਦਰਾਬਿਲੇ। però del servo autodistributore sono collegati in uscita due tubi, uno che va al serbatoio del rimorchio e uno agli elementi frenanti। ਕਹਿੰਦਾ ਸਰਵੋ ਡਿਸਟ੍ਰੀਬਿਊਟੋਰੇ ਵਿੱਚੋਂ ਦੋ ਪੈਪ ਅੰਦਰ ਜਾਂਦੇ ਨੇ, ਦੋ ਪੈਪ ਬਾਹਰ ਨਿਕਲਦੇ ਨੇ। ਇੱਕ ਜਾਂਦਾ ਆਪਣੀ ਟੈਂਕੀ ਵਿੱਚ ਅਤੇ ਦੂਸਰਾ ਜਾਂਦਾ ਆਪਣੀ ਬ੍ਰੇਕਾਂ ਦੇ ਸਿਸਟਮ ਵੱਲ, ਠੀਕ ਹੈ। ਸੋ ਫਿਰ ਹੋ ਗਿਆ ਵੀ ਦੋ ਪੈਪ ਐਂਟਰੀ ਕਰਦੇ ਨੇ ਹਵਾ ਨਾਲ ਅਤੇ ਦੋ ਪੈਪ ਐਗਜ਼ਿਟ ਕਰਦੇ ਨੇ ਹਵਾ ਨਾਲ। ਅਗਲਾ ਸਵਾਲ। Il servo autodistributore garantisce la frenatura istantanea ed automatica del rimorchio in caso di sganciamento accidentale। ਸਰਵੋ ਆਊਟੋ ਡਿਸਟ੍ਰੀਬਿਊਟੋਰੇ ਗਰੰਟੀ ਦਿੰਦਾ ਆਟੋਮੈਟਿਕ ਦੀ ਜਦੋਂ ਰਿਮੋਰਕਿਓ ਟੁੱਟ ਜਾਵੇ, ਐਕਸੀਡੈਂਟਲੀ ਜੇਕਰ ਰਿਮੋਰਕਿਓ ਛੁੱਟ ਜਾਵੇ ਗੱਡੀ ਨਾਲੋਂ, ਅਤੇ ਉਹ ਬ੍ਰੇਕਾਂ ਦੀ ਇੱਕ ਦੀ ਗਰੰਟੀ ਦਿੰਦੀ ਆ। ਉਹ ਮੈਂ ਦੱਸਿਆ ਸੀ ਕਿ ਜਿਵੇਂ ਹੀ ਰਿਮੋਰਕਿਓ ਡਿਸਕਨੈਕਟ ਹੋ ਜਾਏਗੀ, ਕੁਛ ਜਿਹੜੀ ਹੁੰਦੀ ਕਿੱਲੀ ਕੁੱਲੀ ਆ ਕੁਛ ਨਿਕਲ ਗਿਆ, ਮਤਲਬ ਰਿਮੋਰਕਿਓ ਡਿਸਕਨੈਕਟ ਹੋ ਗਈ, ਜਿਹੜਾ ਜੋੜ ਸੀ ਉਹਦਾ ਉਹ ਟੁੱਟ ਗਿਆ, ਜਿਹੜੀ ਰਿਮੋਰਕਿਓ ਵਿੱਚ ਜਿਹੜੀ ਹਵਾ ਹੋਏਗੀ ਕਿਉਂਕਿ ਆਟੋਮੈਟਿਕ ਉਹਦਾ ਪੈਪ ਵੀ ਨਾਲ ਨਿਕਲ ਜਾਏਗਾ, ਜਿਸ ਕਰਕੇ ਹਵਾ ਦਾ ਪ੍ਰੈਸ਼ਰ ਅੰਦਰ ਜਾਏਗਾ ਨਹੀਂ। ਹਵਾ ਦਾ ਪ੍ਰੈਸ਼ਰ ਜੇ ਅੰਦਰ ਨਹੀਂ ਜਾਏਗਾ ਤਾਂ ਦਾ ਮਤਲਬ ਇਹ ਹੈ ਕਿ ਉੱਥੇ ਜਿਹੜੀ ਬ੍ਰੇਕ ਹੈ ਉਹ ਅਪਲਾਈ ਹੋ ਜਾਏਗੀ ਆਟੋਮੈਟਿਕਲੀ। ਐਸੀ ਬ੍ਰੇਕ ਲੱਗੀ ਹੁੰਦੀ ਹੈ ਵੀ ਜਦ ਤੱਕ ਹਵਾ ਦਾ ਪ੍ਰੈਸ਼ਰ ਹੈਗਾ ਤਦ ਤੱਕ ਤਾਂ ਉਹਨੇ ਬ੍ਰੇਕ ਲਗਾਉਣੀ ਨਹੀਂ, ਕਿਉਂਕਿ ਉਹ ਸਾਰੇ ਸਿਸਟਮ ਨੂੰ ਖੋਲ੍ਹ ਕੇ ਰੱਖਦੀ ਹੈ। ਅਤੇ ਜਿਵੇਂ ਹੀ ਹਵਾ ਦਾ ਪ੍ਰੈਸ਼ਰ ਖਤਮ ਹੋ ਜਾਂਦਾ ਉਹ ਸਿਸਟਮ ਆਟੋਮੈਟਿਕਲੀ ਬ੍ਰੇਕਾਂ ਨੂੰ ਲਾਉਣ ਵਿੱਚ ਕੰਮ ਕਰ ਦਿੰਦਾ, ਠੀਕ ਹੈ। ਪ੍ਰੈਸ਼ਰ ਨਾਲ ਉਹ ਸਿਸਟਮ ਪਿੱਛੇ ਰਹਿੰਦਾ ਅਤੇ ਜਿਵੇਂ ਹੀ ਆਪਣਾ ਪ੍ਰੈਸ਼ਰ ਹਟ ਜਾਂਦਾ ਉਹ ਅੱਗੇ ਆ ਜਾਂਦਾ, ਠੀਕ ਹੈ, ਜਿਸ ਕਰਕੇ ਬ੍ਰੇਕਾਂ ਅਪਲਾਈ ਹੋ ਜਾਂਦੀਆਂ ਨੇ। ਸੋ ਇਹ ਵੀਰੋ ਆ, ਠੀਕ ਹੈ ਜੀ। ਵਧਦੇ ਅਗਲੇ ਸਵਾਲ 'ਤੇ। nel servo autodistributore esiste un comando manuale per lo sblocco dei freni
di stazionamento del rimorchio quando lo stesso è sganciato dalla motrice। ਕਹਿੰਦਾ ਸਰਵੋ ਆਟੋ ਡਿਸਟਰੀਬਿਊਟਰ ਵਿੱਚ ਮੌਜੂਦ ਹੁੰਦਾ ਹੈ ਇੱਕ ਐਸੀ ਕਮਾਂਡ, ਇੱਕ ਐਸਾ ਬਟਨ, ਮੈਨੂਅਲ ਬਟਨ ਹੁੰਦਾ ਹੈ ਜਿਹੜਾ ਬਲੋਕ ਕਰ ਦਿੰਦਾ, ਮਤਲਬ ਕਿ ਅਨਲੋਕ ਕਰ ਦਿੰਦਾ ਫਰੇਨੀ ਦੀ ਸਟਾਜ਼ionamento ਨੂੰ ਜਦੋਂ sganciato ਹੋ ਗਿਆ ਹੋਵੇ, ਮਤਲਬ ਮੋਤਰੀਚੇ ਨਾਲ ਹਟ ਗਿਆ ਹੋਵੇ। ਆਪਾਂ ਪਹਿਲਾਂ ਇੱਕ ਸਵਾਲ ਪੜ੍ਹਿਆ ਸੀ ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਕਿਸੇ ਵੀ ਹਾਲਤ ਵਿੱਚ ਜਦੋਂ ਰਿਮੋਰਕਿਓ sganciato ਹੋ ਜਾਂਦੀ ਤਾਂ ਉਹਨੂੰ ਹਟਾਇਆ ਨਹੀਂ ਜਾ ਸਕਦਾ ਕਿ ਉਸ ਦੀ ਜਗ੍ਹਾ ਤੋਂ। ਸੋ ਤੁਸੀਂ ਮੈਂ ਦੱਸਿਆ ਸੀ ਕਿ ਉਹ ਸਵਾਲ ਫਾਲਸੂ ਸੀ ਅਤੇ ਇੱਥੇ ਉਹੀ ਗੱਲ ਕਰਦਾ ਪਿਆ ਕਿ ਇੱਕ ਉਹਦੇ 'ਚ ਕਮਾਂਡੋ ਮਨਵਾਲੇ ਹੁੰਦਾ ਜਿਹੜਾ ਤੁਹਾਨੂੰ ਦਿਖਾ ਕੇ ਹਟਿਆ ਸੀ, ਬਟਨ ਜਿਹਾ ਹੁੰਦਾ ਅੰਦਰ ਬਾਹਰ ਕਰਨ ਵਾਲਾ, ਉਹਦੇ ਨਾਲ ਹਵਾ ਦਾ ਪ੍ਰੈਸ਼ਰ ਇੰਨਾ ਜਿਹੜੀ ਆਪਣੀ ਫਰੇਨੀ ਹੁੰਦੀਆਂ ਨੇ ਫਰੇਨੀ ਦੀ ਸਟਾਜ਼ionamento ਹੁੰਦਾ ਉਹਨਾਂ ਦੇ ਪ੍ਰੈਸ਼ਰ ਨੂੰ ਹਟਾਇਆ ਜਾਂਦਾ। ਠੀਕ ਹੈ ਜੀ, ਉਸ ਬਟਨ ਨਾਲ ਉਸ ਕਮਾਂਡੋ ਨਾਲ ਜਿਹੜਾ ਹਵਾ ਦਾ ਪ੍ਰੈਸ਼ਰ ਹੈ ਉਹਨੂੰ ਅੰਦਰ ਭੇਜਿਆ ਜਾ ਸਕਦਾ ਜਾਂ ਉਹਦੇ ਬਾਹਰ ਕੱਢਿਆ ਜਾ ਸਕਦਾ। ਠੀਕ ਹੈ ਜੀ, ਸੋ ਐਵੇਰੋ ਵੱਧਦੇ ਅਗਲੇ ਸਵਾਲ 'ਤੇ। È dotato di una valvola di ritenuta, una di scarico e una di minzione। ਮਤਲਬ ਕਿ ਉਹਦੇ 'ਚ 3 ਵਾਲਵਲੇ ਲੱਗੇ ਹੁੰਦੇ ਨੇ, ਇੱਕ ਰੀਤੇਨੂਤਾ ਵੀ ਹਵਾ ਇੱਕ ਵਾਰ ਅੰਦਰ ਆ ਗਿਆ ਅਤੇ ਵਾਪਸ ਨਾ ਜਾਵੇ, ਇੱਕ ਸਕਾਰੀਕੋ ਦਾ ਅਤੇ ਇੱਕ ਐਂਟਰੀ ਵਾਲਾ। ਠੀਕ ਹੈ ਜੀ, 3 ਵਾਲ ਹੁੰਦੇ ਨੇ। ਸੋ ਵੇਰੋ nel servo autodistributore la valvola di emissione resta aperta finché viene premuto il pedale del freno। ਕਹਿੰਦਾ ਵਾਲਵਲਾ ਦੀ ਇਮਿssione ਹੁੰਦਾ ਉਹ ਖੁੱਲ੍ਹਿਆ ਰਹਿੰਦਾ ਜਦੋਂ ਤੱਕ ਪੈਦਾਲੇ ਫਰੇਨੋ ਵਾਲਾ ਦੱਬਿਆ ਰਹਿੰਦਾ। ਸੋ ਹੈ ਫਾਲਸੋ, ਐਸਾ ਕੁਛ ਨਹੀਂ ਹੈਗਾ। ਅਗਲਾ ਕਹਿੰਦਾ quando per una varia non funziona una sezione dell'impianto frenante della motrice il servo autodistributore garantisce comunque la frenatura del rimorchio। ਕਹਿੰਦਾ ਕੋਈ ਖਰਾਬੀ ਆ ਜੇ ਕਿਸੇ ਸੈਕਸ਼ਨ ਵਿੱਚ ਇੰਪਿਆਂਟੋ ਫਰੇਨਾਂਤੇ ਵਿੱਚ, ਬ੍ਰੇਕਾਂ ਵਾਲੇ ਸਿਸਟਮ ਵਿੱਚ ਕਿਸੇ ਇੱਕ ਸੈਕਸ਼ਨ ਵਿੱਚ ਕੋਈ ਪ੍ਰੋਬਲਮ ਆ ਜੇ ਮੋਤਰੀਚੇ ਦੇ, ਠੀਕ ਹੈ ਮੋਤਰੀਚੇ ਦੀ ਗੱਲ ਕਰਨ ਲੱਗ ਗਿਆ ਇੱਥੇ। ਕਹਿੰਦਾ ਸਰਵੋ ਆਟੋ ਡਿਸਟਰੀਬਿਊਟਰ ਗਰੰਟੀ ਦਿੰਦਾ, ਤਾਂ ਵੀ ਗਰੰਟੀ ਦਿੰਦਾ ਕਹਿੰਦਾ ਵੀ ਤਾਂ ਜੋ ਬ੍ਰੇਕਾਂ ਜਿਹੜੀਆਂ ਰਿਮੋਰਖੇ ਦੀ ਲੱਗ ਸਕਣ। ਸੋ ਫਾਲਸੋ, ਇਹ ਗਰੰਟੀ ਦਿੰਦਾ ਹੈ ਆਪਾਂ ਨੂੰ ਸਰਵੋ ਡਿਸਟਰੀਬਿਊਟੋਰੇ, ਨਾ ਕਿ ਸਰਵੋ ਆਟੋ ਡਿਸਟਰੀਬਿਊਟੋਰੇ। ਸੋ 202 ਕੰਪਲੀਟ। 203 ਨੰਬਰ ਪੇਜ। ਮੋਦੂਲਾਤੋਰੇ ਦੀ ਪ੍ਰੈਸਿਓਨੇ ਇਨ ਫੰਕਸੀਓਨੇ ਦਲ ਕਾਰਿਕੋ। ਮੋਦੂਲਾਤੋਰੇ ਇੱਕ ਐਸਾ ਸਿਸਟਮ ਹੁੰਦਾ ਜਿਹੜਾ ਆਪਣੇ ਕਾਰਿਕੋ ਦੇ ਹਿਸਾਬ ਨਾਲ ਬ੍ਰੇਕਿੰਗ ਨੂੰ ਲਗਾਉਂਦਾ। ਮਤਲਬ ਕਿ ਜਿਵੇਂ ਰਿਮੋਰਖਿਓ ਦੇ ਜਿਹੜਾ ਸਿਸਟਮ ਹੈ ਵੈਸੇ ਰਿਮੋਰਖਿਓ ਅਤੇ ਮੋਤਰੀਚੇ ਦੋਨਾਂ 'ਤੇ ਲੱਗਾ ਹੁੰਦਾ ਅਤੇ ਲੱਗਾ ਹੁੰਦਾ ਆਪਣੇ ਆਸਿਆਂ 'ਤੇ, ਆਪਣੇ ਐਕਸਲ 'ਤੇ। ਸੋ ਜਿਵੇਂ ਹੀ ਆਪਾਂ ਮੰਨੀਏ ਵੀ ਆਪਣੀ ਕਾਰਿਕੋ ਜਿਹੜਾ ਲੋਡ ਜਿਹੜਾ ਗੱਡੀ ਦੇ ਵਿੱਚ ਉਹ ਜ਼ਿਆਦਾ ਅਤੇ ਆਪਣੀ ਬ੍ਰੇਕਾਂ ਨੂੰ ਉਸ ਟਾਈਮ ਜ਼ਿਆਦਾ ਹਵਾ ਦੀ ਲੋੜ ਪਏਗੀ ਜਦੋਂ ਲੋਡ ਜ਼ਿਆਦਾ ਹੋਏਗਾ, ਜਿਸ ਕਰਕੇ ਬ੍ਰੇਕ ਸਹੀ ਟਾਈਮ 'ਤੇ ਰੁਕੇ। ਅਤੇ ਜੇਕਰ ਆਪਣੀ ਜਿਹੜੀ ਰਿਮੋਰਖਿਓ ਆ ਉਹ ਬਿਲਕੁਲ ਖਾਲੀ, ਉਹਦੇ 'ਚ ਕੋਈ ਲੋਡ ਨਹੀਂ ਹੈਗਾ, ਫਿਰ ਉਹਨੂੰ ਘੱਟ ਪ੍ਰੈਸ਼ਰ ਚਾਹੀਦਾ ਹੋਏਗਾ ਵੀ ਘੱਟ ਪ੍ਰੈਸ਼ਰ 'ਚ ਹੀ ਉਹ ਜਿਹੜੀ ਬ੍ਰੇਕ ਉਹਨੇ ਪੂਰੇ ਪ੍ਰੈਸ਼ਰ 'ਚ ਮਾਰਨੀ ਸੀ ਉਹਨੇ ਘੱਟ ਪ੍ਰੈਸ਼ਰ 'ਚ ਮਾਰ ਦੇਣੀ ਹੈ। ਸੋ ਇਸ ਹਿਸਾਬ ਨਾਲ ਮੋਦੂਲਾਤੋਰੇ ਐਡਜਸਟ ਕਰਦਾ ਵੀ ਹਵਾ ਇੱਕ ਲੈਵਲ ਦੀ ਜਾਵੇ, ਨਾ ਜ਼ਿਆਦਾ ਜਾਵੇ ਨਾ ਘੱਟ ਜਾਵੇ। ਜਦੋਂ ਸਮਾਨ ਜ਼ਿਆਦਾ ਉਦੋਂ ਜ਼ਿਆਦਾ ਹਵਾ ਨੂੰ ਭੇਜੇ, ਜਦੋਂ ਸਮਾਨ ਘੱਟ ਹੈ ਉਸ ਹਿਸਾਬ ਨਾਲ ਉਹਨੂੰ ਘੱਟ ਹਵਾ ਭੇਜੇ। ਜੇਕਰ ਇਹ ਸਿਸਟਮ ਨਾ ਹੁੰਦਾ ਫਿਰ ਡਰਾਈਵਰ ਸਿਰਫ ਇਹੀ ਸੋਚਦਾ ਰਹਿ ਜਾਂਦਾ ਕਿ ਮੈਂ ਕਿੰਨਾ ਬ੍ਰੇਕ ਪੈਡਲ ਦੱਬਾਂ ਜਿਸ ਕਰਕੇ ਮੇਰੀ ਬ੍ਰੇਕ ਸਹੀ ਵੱਜੇ। ਠੀਕ ਹੈ ਜੀ, ਸੋ ਇਹ ਉਸ ਸਭ ਨੂੰ ਰੈਗੂਲੇਟ ਕਰਦਾ ਵੀ ਕਿੰਨਾ ਵੇਟ ਹੈ ਰਿਮੋਰਖਿਓ ਦਾ ਅਤੇ ਉਸ ਹਿਸਾਬ ਨਾਲ ਮੈਂ ਆਪਣੀ ਬ੍ਰੇਕ ਅਪਲਾਈ ਕਰਾਂ। ਠੀਕ ਹੈ ਜੀ, ਸੋ ਵੱਧਦੇ ਹਾਂ ਪਹਿਲੇ ਸਵਾਲ 'ਤੇ। Il modulatore di pressione in funzione del carico può essere montato sia sul rimorchio che sulle motrici। ਉਹੀ ਗੱਲ ਕਿ ਮੋਦੂਲਾਤੋਰੇ ਦੀ ਪ੍ਰੈਸਿਓਨੇ ਜਿਹੜਾ ਹੋਏਗਾ, ਜਿਹੜਾ ਕੰਮ ਕਰਦਾ ਵਜ਼ਨ ਦੇ ਹਿਸਾਬ ਨਾਲ, può essere montato ਲੱਗਾ ਹੋ ਸਕਦਾ rimorchio ਅਤੇ motrici ਉੱਤੇ। ਠੀਕ ਹੈ, ਦੋਨਾਂ 'ਤੇ ਲੱਗ ਸਕਦਾ। Vero è montato sul telaio ed è collegato con una leva all'assale। ਵੀ ਜਿਹੜਾ ਇਹ ਵਾਲਾ ਆਪਣਾ ਮੋਦੂਲਾਤੋਰੇ ਹੁੰਦਾ ਇਹ ਲੱਗਾ ਹੁੰਦਾ ਤੇਲਾਇਓ 'ਤੇ। ਠੀਕ ਹੈ, ਅਤੇ ਜਿਹੜਾ ਕਨੈਕਟ ਹੁੰਦਾ, ਜਿਹੜਾ ਨਾਲ ਜੁੜਿਆ ਹੁੰਦਾ ਹੈ ਇੱਕ ਲੇਵਾ ਅਸਾਲੇ। ਠੀਕ ਹੈ, ਜਿਹੜਾ ਆਪਣਾ ਐਕਸਲ ਹੁੰਦਾ ਉਹਦੇ ਕੋਲ ਕਰਕੇ ਲੱਗਾ ਹੁੰਦਾ। ਠੀਕ ਹੈ, ਸੋ ਵੇਰੋਵਾ। ਅਗਲਾ ਕਹਿੰਦਾ garantisce la progressività della frenata col variare del carico। ਕਹਿੰਦਾ ਗਰੰਟੀ ਦਿੰਦਾ ਆਪਣੀ ਜਿਹੜੇ ਆਪਾਂ ਬ੍ਰੇਕ ਲਗਾਉਂਦੇ ਪਿਆ ਉਹਦੀ ਕੋਲ ਵਾਰੀਆਰੇ, ਮਤਲਬ ਕਿ ਜਿਹੜਾ ਆਪਣਾ ਲੋਡ ਹੈ ਉਹਦੇ ਹਿਸਾਬ ਨਾਲ, ਜੇ ਲੋਡ ਜ਼ਿਆਦਾ ਹੈ ਤਾਂ ਜ਼ਿਆਦਾ ਹਵਾ ਭੇਜੇਗਾ, ਘੱਟ ਹੈ ਤਾਂ ਘੱਟ ਹਵਾ ਭੇਜੇਗਾ, ਉਸ ਹਿਸਾਬ ਨਾਲ ਆਪਣੀ ਬ੍ਰੇਕਾਂ ਲਵਾਉਣ 'ਚ ਆਪਣੀ ਹੈਲਪ ਕਰਦਾ। ਠੀਕ ਹੈ, ਸੋ ਉਹ ਬ੍ਰੇਕਾਂ ਮਾਰਦੀ ਆਪਾਂ ਨੂੰ ਗਰੰਟੀ ਦਿੰਦਾ। ਵੇਰੋ ਵੱਧਦੇ ਅਗਲੇ ਸਵਾਲ 'ਤੇ। ਸੋ ਜੀ ਹੁਣ ਇਸ ਸਵਾਲ ਨੂੰ ਥੋੜ੍ਹਾ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। Il modulatore di pressione in funzione del carico controlla generalmente l'intensità della forza frenante applicata agli assi posteriori della motrice। ਸੋ ਜਿਹੜਾ ਮੋਦੂਲਾਤੋਰੇ ਦੀ ਪ੍ਰੈਸਿਓਨੇ ਹੁੰਦਾ ਇਹ ਆਮ ਤੌਰ 'ਤੇ ਚੈੱਕ ਕਰਦਾ, ਕੰਟਰੋਲ ਕਰਦਾ ਲਿੰਟੈਂਸੀਤਾ ਮਤਲਬ ਕਿ ਸੰਗਣਤਾ, ਵੀ ਕਿੰਨਾ ਜ਼ੋਰ ਲਾਉਣਾ। ਠੀਕ ਹੈ, ਉਸ ਜ਼ੋਰ ਨੂੰ ਦੇਖਦਾ ਵੀ ਕਿੰਨਾ ਜ਼ੋਰ ਲੱਗੇਗਾ ਬ੍ਰੇਕਾਂ ਉੱਤੇ। ਅਪਲੀਕਾਤਾ ਅਲੀਆਸੀ ਪੋਸਟਰੀਓਰੀ, ਪਿਛਲੇ ਵਾਲੇ ਐਕਸਲ 'ਤੇ ਮੋਤਰੀਚੇ ਦੇ। ਸੋ ਮੋਤਰੀਚੇ ਦੇ ਪਿਛਲੇ ਐਕਸਲ ਨੂੰ ਚੈੱਕ ਕਰਦਾ ਵੀ ਕਿੰਨਾ ਕੁ ਉਹਨੂੰ ਪ੍ਰੈਸ਼ਰ ਦੇਣਾ। ਠੀਕ ਹੈ, ਕਿੰਨਾ ਹਵਾ ਦੇਣਾ। ਪਰ ਜਿਹੜੀ ਰਿਮੋਰਖਿਓ ਹੋਏਗੀ ਉਹਦੇ ਸਾਰੇ ਟਾਇਰਾਂ ਨੂੰ ਚੈੱਕ ਕਰੇਗਾ। ਠੀਕ ਹੈ, ਸੋ ਵੱਧਦੇ ਅਗਲੇ ਸਵਾਲ 'ਤੇ। Se presente sul rimorchio ne controlla la frenatura di tutti gli assi। ਉਹੀ ਗੱਲ ਆ ਗਈ ਵੀ ਜੇਕਰ ਇਹ ਮੌਜੂਦ ਹੋਏਗਾ ਰਿਮੋਰਖਿਓ 'ਤੇ ਚੈੱਕ ਕਰੇਗਾ ਸਾਰੇ ਐਕਸਲ 'ਤੇ। ਠੀਕ ਹੈ, ਸਾਰੇ ਐਕਸਲ ਦੀ ਬ੍ਰੇਕਾਂ ਨੂੰ ਚੈੱਕ ਕਰੇਗਾ। ਸੋ ਇਹ ਵੀ ਵੇਰੋ ਹੋ ਗਿਆ। ਵੱਧਦੇ ਅਗਲੇ ਸਵਾਲ 'ਤੇ।
serve a addossare la forza frenante in base al carico gravante su un asse। ਸੋ ਇਸ ਸਵਾਲ 'ਚ ਕਹਿੰਦਾ ਪਿਆ ਸਰਵੇ ਅਦੋਸਾਰੇ ਮਤਲਬ ਕਿ ਡੋਜ਼ ਚੈੱਕ ਕਰਦਾ ਵੀ ਕਿੰਨੀ ਖੁਰਾਕ ਚਾਹੀਦੀ ਹੈ, ਕਿੰਨੀ ਹਵਾ ਚਾਹੀਦੀ ਆ। ਲਾ ਫੋਰਸ ਆਫ ਰੇਨਾਨ 'ਤੇ ਵੀ ਇੱਕ ਬ੍ਰੇਕਿੰਗ ਦਾ ਜਿਹੜਾ ਫੋਰਸ ਹੁੰਦਾ ਉਹਨੂੰ ਕਿੰਨੀ ਕੁ ਹਵਾ ਚਾਹੀਦੀ ਆ। ਇਨ ਬਾਜ਼ੇ ਆਧਾਰ 'ਤੇ ਇਸ ਬੇਸ 'ਤੇ ਅਲਕਾਰੀਕੋ ਗਰਾਵਾਨ 'ਤੇ ਵੀ ਜਿੰਨਾ ਜ਼ਿਆਦਾ ਸਮਾਨ ਹੈ ਇੱਕ ਐਕਸਲ 'ਤੇ ਉਸ ਹਿਸਾਬ ਨਾਲ ਦੇਖਦਾ ਵੀ ਕਿੰਨੀ ਉਹਨੂੰ ਹਵਾ ਚਾਹੀਦੀ ਆ। ਸੋ ਵੇਰੋ ਫੰਕਸੀਓਨਾ ਆਟੋਮੈਟਿਕਾਮੈਂਟੇ ਆਟੋਮੈਟਿਕਲੀ ਕੰਮ ਕਰਦਾ। ਸੋ ਇਹ ਵੀ ਵੇਰੋ ਆਪਣੇ ਆਪ ਹੀ ਕੰਮ ਕਰਦਾ, ਆਪਾਂ ਨੂੰ ਕੁਝ ਕਰਨ ਦੀ ਲੋੜ ਨਹੀਂ, ਕੋਈ ਬਟਨ ਦੱਬਣ ਦੀ ਲੋੜ ਨਹੀਂ, ਆਪਣੇ ਆਪ ਹੀ ਇਹ ਸਾਰਾ ਸੈੱਟ ਕਰਦਾ। In base alla distanza tra assale e telaio determinatasi in base al carico modula la forza frenante da applicare all'asse stesso। In base ਆਧਾਰ 'ਤੇ distanza tra assale e telaio determinatasi ਮਤਲਬ ਕਿ ਐਕਸਲ ਅਤੇ ਜਿਹੜਾ ਤਲਾਇਓ ਹੁੰਦਾ ਉਹਨਾਂ ਵਿੱਚ ਜਿਹੜੀ ਆਪਸੀ ਦੂਰੀ ਆ ਉਹਦੇ ਹਿਸਾਬ ਨਾਲ ਜਿਹੜਾ ਲੋਡ ਹੋਏਗਾ ਉਹਦੇ ਹਿਸਾਬ ਨਾਲ ਮੋਦੂਲਾ ਲਾ ਫੋਰਸ ਫਰੇਨਾਨ 'ਤੇ ਵੀ ਜਿਹੜੀ ਬ੍ਰੇਕ ਹੋਏਗੀ, ਜਿਹੜੀ ਬ੍ਰੇਕ ਨੂੰ ਜਿਹੜਾ ਜ਼ੋਰ ਦੇਣਾ ਉਹਨੂੰ ਸੈੱਟ ਕਰਦਾ। ਦਾ ਅਪਲੀਕਾਰੇ ਜਿਹੜੀ ਅਪਲਾਈ ਕਰਨੀ ਹੁੰਦੀ ਆ ਲਾਸਿਸ ਤੈਸੋ ਵੀ ਉਸ ਐਕਸਲ 'ਤੇ ਕਿੰਨੀ ਹਵਾ ਦੇਣੀ ਹੈ, ਕਿੰਨਾ ਉਹਦੇ 'ਤੇ ਜ਼ੋਰ ਲਾਉਣਾ ਬ੍ਰੇਕ 'ਤੇ, ਉਹ ਡਿਪੈਂਡ ਕਰਦਾ ਇਹਦੇ 'ਤੇ। ਠੀਕ ਹੈ ਜੀ। ਸੋ ਸਾਰਾ ਕੰਮ ਹੈ ਮੋਦੂਲਾ ਤੋਰੇ ਦੀ ਪ੍ਰੈਸਿਓਨੇ ਕਰਦਾ। ਵੇਰੋ limita la possibilità che le ruote dell'assale qui applicato si blocchino in caso di frenatura a veicolo scarico। ਕਹਿੰਦਾ ਲਿਮਿਟ ਵਾਲਾ ਪੋਸੀਬਿਲਿਟਾ ਘੱਟ ਕਰ ਦਿੰਦਾ ਇਸੀ ਪੋਸੀਬਿਲਿਟੀ ਨੂੰ ਕਿ ਜਿਹੜੇ ਐਕਸਲ ਵਾਲੇ ਜਿਹੜੇ ਟਾਇਰ ਨੇ ਕੋਈ ਐਪਲੀਕਾਤੋ ਜਿਨ੍ਹਾਂ 'ਤੇ ਲੱਗਾ ਹੋਇਆ ਆਪਣਾ ਮੋਦੂਲਾ ਤੋਰ ਜਿਨ੍ਹਾਂ 'ਤੇ ਲੱਗਾ ਹੋਇਆ ਸੀ ਬਲੋਕੀਨੋ ਵੀ ਉਹ ਬਲੋਕ ਹੋ ਜਾਣੇ ਇਨ ਕਾਜ਼ੋ ਦੀ ਫਰੇਨਾਤੂਰਾ ਜੇਕਰ ਬ੍ਰੇਕ ਮਾਰਨੀ ਹੋਵੇ ਜਦੋਂ ਗੱਡੀ ਖਾਲੀ ਹੋਵੇ। ਸੋਈ ਗੱਲ ਆ ਗਈ, ਜੇਕਰ ਗੱਡੀ ਖਾਲੀ ਹੋਏਗੀ ਜ਼ਿਆਦਾ ਹਵਾ ਦਾ ਪ੍ਰੈਸ਼ਰ ਜਾਏਗਾ ਅਤੇ ਓਬਵੀਅਸਲੀ ਗੱਲ ਆ ਵੀ ਜਿਹੜੇ ਟਾਇਰ ਨੇ ਉਹ ਬਲੋਕ ਹੋ ਜਾਣਗੇ ਅਤੇ ਗੱਡੀ ਚੱਲੇਗੀ ਨਹੀਂ ਅੱਗੇ, ਮਤਲਬ ਐਕਸੀਡੈਂਟ ਹੋਣ ਦਾ ਖਤਰਾ ਵੱਧ ਜਾਏਗਾ ਜਦੋਂ ਗੱਡੀ ਸਲਿੱਪ ਕਰ ਜਾਏਗੀ ਇਸ ਤਰੀਕੇ ਨਾਲ। ਸੋ ਉਹਨੂੰ ਸੈੱਟ ਕਰਨ ਬਦਲੇ ਇੱਕ ਹਵਾ ਦਾ ਪ੍ਰੈਸ਼ਰ ਮੇਨਟੇਨ ਕਰਕੇ ਅੱਗੇ ਭੇਜਦਾ ਆ। ਠੀਕ ਹੈ ਜੀ। ਸੋ ਐਵੇਰੋ ਹੋ ਗਿਆ। ਅੱਗੇ ਕਹਿੰਦਾ non è montato sui rimorchi ਵੀ rimorchi ਉੱਤੇ ਲੱਗਾ ਨਹੀਂ ਹੁੰਦਾ, falso rimorchi ਤੇ motrice ਦੋਨਾਂ ਉੱਤੇ ਲੱਗਾ ਹੁੰਦਾ। ਅਗਲਾ è messo in funzione dal conducente prima della partenza ਕਹਿੰਦਾ ਇਹਨੂੰ ਸੈੱਟ ਕਰਨਾ ਪੈਂਦਾ ਡਰਾਈਵਰ ਵੱਲੋਂ ਤੁਰਨ ਤੋਂ ਪਹਿਲਾਂ, partenza ਤੋਂ ਪਹਿਲਾਂ। ਸੋ falso ਇਹਨੂੰ ਸੈੱਟ ਕਰਨ ਦੀ ਐਸੀ ਕੋਈ ਲੋੜ ਨਹੀਂ ਪੈਂਦੀ, ਆਟੋਮੈਟਿਕ ਹੁੰਦਾ। è montato direttamente sull'assale ਕਹਿੰਦਾ ਡਾਇਰੈਕਟਲੀ ਐਕਸਲ 'ਤੇ ਲੱਗਾ ਹੁੰਦਾ, ਨਹੀਂ ਐਕਸਲ 'ਤੇ ਨਹੀਂ ਲੱਗਾ ਹੁੰਦਾ, ਤਲਾਇਓ ਤੇ ਐਕਸਲ ਨੂੰ ਜਿਹੜਾ ਜੋੜਦਾ ਉੱਥੇ ਕਰਕੇ ਲੱਗਾ ਹੁੰਦਾ। ਸੋ ਅਗਲਾ ਸਵਾਲ garantisce la frenatura del rimorchio in caso di distacco accidentale ਕਹਿੰਦਾ ਗਰੰਟੀ ਦਿੰਦਾ ਬ੍ਰੇਕਾਂ ਦੀ ਰਿਮੋਰਕਿਓ ਦੀ ਜਦੋਂ ਐਕਸੀਡੈਂਟਲੀ ਇਹ ਖੁੱਲ੍ਹ ਜਾਵੇ। ਸੋ ਫਾਲਸੋ ਇਹ ਗਰੰਟੀ ਇਹ ਨਹੀਂ ਦਿੰਦਾ, ਇਹਦੀ ਗਰੰਟੀ ਜਿਹੜੇ ਆਪਾਂ ਪਿੱਛੇ ਸਿਸਟਮ ਕਰਕੇ ਹਟੇ ਹਾਂ ਉਹ ਵਾਲੇ ਦਿੰਦੇ ਨੇ। ਸੋ ਇਹ ਫਾਲਸੋ। ਅਗਲਾ ਕਹਿੰਦਾ garantisce la frenatura del rimorchio in caso di guasto del serbatoio del rimorchio ਕਹਿੰਦਾ ਗਰੰਟੀ ਦਿੰਦਾ ਰਿਮੋਰਕਿਓ ਦੀ ਬ੍ਰੇਕਾਂ ਦੀ ਜੇਕਰ ਟੈਂਕੀ 'ਚ ਕੋਈ ਖਰਾਬੀ ਆ ਜਾਏ, ਹਵਾ ਵਾਲੀ ਟੈਂਕੀ ਵਿੱਚ ਕੋਈ ਖਰਾਬੀ ਆ ਜਾਏ ਰਿਮੋਰਕਿਓ ਦੀ ਅਤੇ ਉਹਦੀ ਤਾਂ ਕਹਿੰਦਾ ਆਪਣੀ ਨੂੰ ਗਰੰਟੀ ਦਿੰਦਾ ਬ੍ਰੇਕਾਂ ਦੀ। ਸੋ ਫਾਲਸੋ ਐਸਾ ਕੰਮ ਹੈ ਨਹੀਂ ਕਰਦਾ। ਠੀਕ ਹੈ ਜੀ। 203 ਨੰਬਰ ਪੇਜ ਆਪਣਾ ਪੂਰਾ ਹੋ ਗਿਆ। ਸੋ ਜੀ ਵੱਧਦੇ ਹਾਂ ਅੱਗੇ 204 ਨੰਬਰ ਪੇਜ ਆਪਣਾ ਸਿਸਟੇਮਾ ਫਰੇਨਾਂਤੇ di un rimorchio di massa limitata ਬ੍ਰੇਕਿੰਗ ਸਿਸਟਮ ਇੱਕ ਰਿਮੋਰਕਿਓ ਜਿਹਦਾ ਘੱਟ ਵਜ਼ਨ ਹੈ। ਸੋ 204 ਨੰਬਰ ਪੇਜ ਹੈ ਅਤੇ ਲਾਸਟ ਪੇਜ ਆ ਆਪਣੇ 10ਵੇਂ ਚੈਪਟਰ ਦਾ। ਸੋ ਵੱਧਦੇ ਹਾਂ ਪਹਿਲੇ ਸਵਾਲ 'ਤੇ। Nei rimorchi di massa limitata la disposizione del carico influisce sulla stabilità del veicolo trainante। ਸੋ ਜੇਕਰ ਕਿਸੇ ਰਿਮੋਰਕੀ ਦਾ ਵਜ਼ਨ ਘੱਟ ਹੋਏਗਾ ਉਹਦੇ ਵਿੱਚ ਸਾਰੇ ਸਿਸਟਮ ਨਹੀਂ ਹੋਣਗੇ ਜਿਹੜੇ ਆਪਾਂ ਹੁਣੇ ਪੜ੍ਹ ਕੇ ਹਟੇ ਹਾਂ, ਸਰਵੋ ਆਟੋ ਡਿਸਟਰੀਬਿਊਟੋਰੇ, ਸਰਵੋ ਡਿਸਟਰੀਬਿਊਟੋਰੇ ਅਤੇ ਜਿਹੜਾ ਆਪਣਾ ਸਰਵੋ ਦੇਵੀਆਤੋਰੇ, ਐਸੇ ਕੋਈ ਸਿਸਟਮ ਨਹੀਂ ਹੋਣਗੇ ਉਹਦੇ ਵਿੱਚ। ਸਿਰਫ ਇੱਕ ਨੋਰਮਲੀ ਹੋਏਗਾ ਇੱਕ ਬ੍ਰੇਕਿੰਗ ਸਿਸਟਮ ਜਿਹੜਾ ਹੋਏਗਾ ਆਪਣਾ ਇਨਰਸ਼ੀਆ ਵਾਲਾ ਹੋਏਗਾ, ਜਿਹੜਾ ਆਪਾਂ ਪਤੇਂਤੀ ਬੀਚ ਪੜ੍ਹਿਆ ਸੀ ਵੀ ਸਪਰਿੰਗ ਦਾ ਧੱਕਾ ਪੈਣ 'ਤੇ ਸਪਰਿੰਗ 'ਤੇ ਲੋਡ ਪੈਣ 'ਤੇ ਆਪਣੀ ਜਿਹੜੀ ਬ੍ਰੇਕ ਵੱਜਦੀ ਆ। ਸੋ ਇਸ ਵਿੱਚ ਕਹਿੰਦਾ ਪਿਆ ਜੇਕਰ ਕਿਸੇ ਰਿਮੋਰਕਿਓ ਦਾ ਵਜ਼ਨ ਘੱਟ ਹੈ ਲਾ ਡਿਸਪੋਜੀਸੀਓਨੇ del carico ਜਿਹੜਾ ਉਹਦੇ 'ਚ ਸਮਾਨ ਲੋਡ ਕੀਤਾ ਹੋਇਆ ਉਹਦੀ ਸੈਟਿੰਗ, ਉਹਦੀ ਵਿਵਸਥਾ ਕਿਸ ਤਰੀਕੇ ਨਾਲ ਕੀਤੀ ਗਈ, ਉਹਨੂੰ ਕਿਸ ਤਰੀਕੇ ਨਾਲ ਲੱਦਿਆ ਗਿਆ, ਇਨਫਲੂਇਸ਼ੇ ਅਸਰ ਪਾਉਂਦਾ ਸੁਲਾ ਸਟੈਬਿਲਿਟਾ ਸਟੇਬਿਲਿਟੀ 'ਤੇ ਗੱਡੀ ਜਿਹੜੀ ਖਿੱਚਦੀ ਪਈ ਆ, ਜਿਹੜੀ ਗੱਡੀ ਖਿੱਚਦੀ ਪਈ ਆ ਉਹਦੀ ਸਟੇਬਿਲਿਟੀ 'ਤੇ ਅਸਰ ਪਾਉਂਦਾ ਹੈ। ਠੀਕ ਹੈ। ਸੋ ਐਵੇਰੋ ਹੋ ਗਿਆ। ਅਗਲਾ la frenatura di un rimorchio leggero avviene con un piccolo ritardo rispetto alla motrice। ਸੋ ਇੱਥੇ ਕਹਿੰਦਾ ਮੈਂ ਬ੍ਰੇਕਿੰਗ ਜਿਹੜੀ ਰਿਮੋਰਕਿਓ ਲੈਜੇਰੋ ਦੀ ਹੋਏਗੀ, ਛੋਟੀ ਰਿਮੋਰਕੀ ਹਲਕੀ ਰਿਮੋਰਕੀ ਦੀ, avviene con un piccolo ritardo ਵੀ ਉਹ ਥੋੜ੍ਹੀ ਜਿਹੀ ਲੇਟ ਵੱਜਦੀ ਆ ਰਿਸਪੈਟੋ ਵਾਲਾ ਮੋਤਰੀਚੇ, ਆਪਣੀ ਮੋਤਰੀਚੇ ਦੇ ਹਿਸਾਬ ਨਾਲ ਜਿਹੜੀ ਗੱਡੀ ਖਿੱਚਦੀ ਪਿਆ ਉਸ ਰਿਮੋਰਕਿਓ ਨੂੰ। ਸੋ ਜਿਹੜੀ ਆਪਣੀ ਰਿਮੋਰਕੀ ਸੈਮੀ ਰਿਮੋਰਕੀ ਹੁੰਦੀ ਸੀ ਜਿਨ੍ਹਾਂ ਦਾ ਵਜ਼ਨ 3.5 ਟਨ ਤੋਂ ਜ਼ਿਆਦਾ ਹੁੰਦਾ, ਜਿਹਨਾਂ 'ਚ ਬਾਕੀ ਸਾਰੇ ਸਿਸਟਮ ਲੱਗੇ ਹੁੰਦੇ ਸੀ, ਉਹਨਾਂ ਦੀ ਜਿਹੜੀ ਬ੍ਰੇਕ ਸੀ ਉਹ ਆਪਣੀ ਗੱਡੀ ਤੋਂ ਪਹਿਲਾਂ ਵੱਜਦੀ ਸੀ। ਠੀਕ ਹੈ। ਮੋਤਰੀਚੇ ਤੋਂ ਪਹਿਲਾਂ ਵੱਜਦੀ ਸੀ ਉਸ ਰਿਮੋਰਕਿਓ ਦੀ ਬ੍ਰੇਕ। ਪਰ ਇੱਥੇ ਜਿਹੜੀ ਬ੍ਰੇਕ ਹੈ ਉਹ ਪਹਿਲਾਂ ਵੱਜੇਗੀ ਆਪਣੀ ਗੱਡੀ ਦੀ ਅਤੇ ਫਿਰ ਵੱਜੇਗੀ ਆਪਣੀ ਰਿਮੋਰਕਿਓ ਦੀ,
ਕਿਵੇਂ ਗੱਡੀ ਬ੍ਰੇਕ ਮਾਰੇਗੀ ਉਹਦੇ 'ਚ ਇਨਰਸ਼ੀਆ ਵਾਲੀ ਬ੍ਰੇਕ ਲੱਗੀ ਹੋਏਗੀ। ਇਨਰਸ਼ੀਆ ਵਾਲੀ ਬ੍ਰੇਕ ਧੱਕਾ ਪੈਣ 'ਤੇ ਵੱਜੇਗੀ ਜਿਹੜੀ ਰਿਮੋਰਖਿਓ 'ਚ ਲੱਗੀ ਹੁੰਦੀ ਆ। ਸੋ ਜਿਵੇਂ ਗੱਡੀ ਨੇ ਰੁਕਣਾ, ਜਿਵੇਂ ਗੱਡੀ ਨੇ ਹੌਲੀ ਹੋਣਾ, ਜਿਹੜੀ ਰਿਮੋਰਖਿਓ ਆ ਉਹਨੇ ਅੱਗੇ ਨੂੰ ਧੱਕਾ ਮਾਰਨਾ। ਅੱਗੇ ਨੂੰ ਧੱਕਾ ਮਾਰੀ, ਇੱਕ ਸਪਰਿੰਗ ਹੋਏਗਾ ਜਿਹੜਾ ਦੱਬਿਆ ਜਾਏਗਾ, ਜਿਸ ਕਰਕੇ ਰਿਮੋਰਖਿਓ ਦੀ ਬ੍ਰੇਕ ਵੱਜਣੀ ਸ਼ੁਰੂ ਹੋ ਜਾਏਗੀ। ਠੀਕ ਹੈ, ਇੱਕ ਕਹੀਏ ਵੀ ਇੱਕ ਮੈਕੈਨੀਕਲ ਇੱਕ ਤਰ੍ਹਾਂ ਦਾ ਸਿਸਟਮ ਹੁੰਦਾ ਆ। ਠੀਕ ਹੈ, ਸੋ ਕਹਿੰਦਾ ਥੋੜ੍ਹੀ ਜਿਹੀ ਲੇਟ ਵੱਜੇਗੀ, ਪਿੱਕਲੋ ਰਿਤਾਰ ਤੋਂ ਵੀ ਥੋੜ੍ਹੀ ਜਿਹੀ ਦੇਰੀ ਹੋਏਗੀ। ਸੋ vero la frenatura di un rimorchio di massa fino a 3,5 tonnellate avviene in genere con un impianto frenante che sfrutta l'inerzia del rimorchio। ਇੱਕ ਬ੍ਰੇਕਿੰਗ ਰਿਮੋਰਖਿਓ ਜਿਹਦਾ ਵਜਨ 3.5 ਟਨ ਧੱਕੇ, ਧਿਆਨ ਰੱਖਿਓ ਸੁਪਰੀਓਰੇ ਨਹੀਂ ਹੈਗਾ, ਫੀਨੋ ਆ। avviene in genere ਆਮ ਤੌਰ 'ਤੇ ਲੱਗਦਾ ਹੈ con un impianto frenante, ਇੱਕ ਐਸੇ ਬ੍ਰੇਕਿੰਗ ਸਿਸਟਮ ਨਾਲ ਜਿਹੜਾ ਕਿ ਇਨਰਸ਼ੀਆ ਦਾ ਹੁੰਦਾ ਹੈ। ਠੀਕ ਹੈ, ਇਨਰਸ਼ੀਆ ਜਿਹੜਾ ਤੁਹਾਨੂੰ ਹੁਣੇ ਸਮਝਾ ਕੇ ਹਟਿਆ। ਸੋ ਇਹ ਵੀ ਵੀਰੋ ਵੱਧਦੇ ਅਗਲੇ ਸਵਾਲ 'ਤੇ। Può essere ad inerzia e di tipo idraulico। ਸੋ ਕਹਿੰਦਾ può essere inerzia e di tipo idraulico। ਇਨਰਸ਼ੀਆ ਟਾਈਪ ਦਾ ਹੋ ਸਕਦਾ ਜਿਹੜਾ ਕਿ ਹਾਈਡ੍ਰੋਲਿਕ ਟਾਈਪ ਦਾ ਹੋਏਗਾ। ਠੀਕ ਹੈ, ਸੋ ਇਹ ਵੀਰੋ ਆ। ਅਗਲਾ ਵੀ ਸੇਮ ਆ, ਕਹਿੰਦਾ ਇਨਰਸ਼ੀਆ ਹੋਏਗਾ ਪਰ tipo meccanico। ਠੀਕ ਹੈ, ਇਨਰਸ਼ੀਆ ਹੋਏਗਾ ਅਤੇ tipo meccanico ਹੋਏਗਾ ਉਹਦੇ ਵਿੱਚ। ਸੋ ਇਹ ਵੀ ਵੀਰੋ ਆ। Il servo autodistributore non è in genere montato sui rimorchi ਦੀ ਮਾਸਾ ਲਿਮਿਟਾਤਾ। ਜਿਹੜਾ ਸਰਵੋ ਆਟੋ ਡਿਸਟਰੀਬਿਊਟੋਰੇ ਹੁੰਦਾ, ਜਿਹੜਾ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਆਮ ਤੌਰ 'ਤੇ ਨਹੀਂ ਲੱਗਾ ਹੁੰਦਾ ਐਸੀ ਰਿਮੋਰਖੀ 'ਤੇ ਜਿਨ੍ਹਾਂ ਦਾ ਵਜ਼ਨ ਘੱਟ ਹੁੰਦਾ। ਮਤਲਬ ਜਿਹੜੀ ਰਿਮੋਰਖੀ 3.5 ਟਨ ਤੋਂ ਜ਼ਿਆਦਾ ਜਿਨ੍ਹਾਂ ਦਾ ਵਜ਼ਨ ਹੋਏਗਾ ਸਿਰਫ ਉਹਨਾਂ ਵਿੱਚ ਹੀ ਲੱਗਾ ਹੋਏਗਾ, ਜਿਹੜੀ ਛੋਟੀ ਰਿਮੋਰਖੀ ਉਹਨਾਂ ਵਿੱਚ ਨਹੀਂ ਲੱਗਾ ਹੋਏਗਾ। ਸੋ è vero? La modulatura di pressione in funzione del carico non è in genere montato sui rimorchi di massa limitata। ਸੋ ਇਹ ਵੀ ਨਹੀਂ ਲੱਗਾ ਹੁੰਦਾ, ਮੋਦੂਲਾਤੋਰੇ ਵੀ ਨਹੀਂ ਲੱਗਾ ਹੁੰਦਾ, ਜਿਹੜਾ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ, ਹੁਣੇ ਆਪਾਂ ਪੜ੍ਹ ਕੇ ਹਟੇ ਮੋਦੂਲਾਤੋਰੇ ਬਾਰੇ। ਸੋ ਇਹ ਵੀ ਨਹੀਂ ਹੁੰਦਾ। Un rimorchio di massa fino a 3,5 tonnellate non è mai di tipo meccanico। ਜਿਨ੍ਹਾਂ ਦਾ ਵਜ਼ਨ 3.5 ਟਨ ਤੱਕ ਦਾ ਹੁੰਦਾ ਉਹਨਾਂ ਵਿੱਚ ਕਦੀ ਵੀ ਮੈਕੈਨੀਕਲ ਟਾਈਪ ਦੀ ਬ੍ਰੇਕ ਨਹੀਂ ਹੁੰਦੀ। ਸੋ ਫਾਲਸੋ ਆਪਾਂ ਹੁਣੇ ਉੱਤੇ ਪੜ੍ਹ ਕੇ ਹਟੇ ਵੀ ਮੈਕੈਨੀਕਲ ਟਾਈਪ ਦੀ ਹੁੰਦੀ ਆ। ਅਗਲਾ ਸੋਲੋ ਦੀ tipo ਮੈਕੈਨਿਕੋ, ਕਹਿੰਦਾ ਫਿਰ ਅਗਲੇ 'ਚ ਕਹਿੰਦਾ ਵੀ ਸਿਰਫ ਮੈਕੈਨੀਕਲ ਟਾਈਪ ਦੀ ਹੋਏਗੀ, ਨਹੀਂ ਹਾਈਡ੍ਰੋਲਿਕ ਟਾਈਪ ਦੀ ਵੀ ਹੋ ਸਕਦੀ ਆ, ਇਡਰਾਉਲਿਕੋ ਟਾਈਪ ਦੀ ਵੀ ਹੋ ਸਕਦੀ ਆ। ਸੋ ਇਹ ਵੀ ਫਾਲਸੋ। Dopo aver agganciato un rimorchio monoasse si deve fissare a terra il ruotino pivotante। ਦੋਪੋ ਅਵੇਰ ਗੰਚਾਤੋ ਰਿਮੋਰਖਿਓ ਲਗਾਉਣ ਤੋਂ ਬਾਅਦ ਮੋਨੋਆਸੇ ਮਤਲਬ ਕਿ ਜਿੱਦਾਂ ਸਿਰਫ ਇੱਕੋ ਐਕਸਲ ਹੁੰਦਾ, ਇੱਕ ਤੋਂ ਜ਼ਿਆਦਾ ਨਹੀਂ ਹੁੰਦਾ। ਸਿੱਧੇ ਵੇ ਫਿਸਾਰੇ ਉਹਨੂੰ ਫਿਕਸ ਕਰਨਾ ਪੈਣਾ। ਅਤੈਰਾ ਇਲ ਰੋਤੀਨੋ ਉਹਨੂੰ ਜਿਹੜਾ ਛੋਟਾ ਟਾਇਰ ਹੁੰਦਾ ਤੁਹਾਨੂੰ ਪਤਾ ਹੋਏਗਾ, ਜਿਹੜੀ ਰਿਮੋਰਖਿਓ ਛੋਟੀ ਹੁੰਦੀਆਂ ਨੇ ਉਹਨਾਂ ਵਿੱਚ ਜਿਹੜੇ ਮਤਲਬ ਜਿਨ੍ਹਾਂ ਦੇ ਸਿਰਫ ਇੱਕੋ ਐਕਸਲ ਹੁੰਦਾ ਉਹਨਾਂ 'ਚ ਇੱਕ ਛੋਟਾ ਟਾਇਰ ਵੀ ਹੁੰਦਾ। ਸੋ ਕਹਿੰਦਾ ਵੀ ਉਹ ਛੋਟਾ ਟਾਇਰ ਵੀ ਉਹਨੂੰ ਤੇ ਜ਼ਮੀਨ 'ਤੇ ਲਗਾਉਣਾ ਪੈਣਾ, ਤੈਰਾ 'ਤੇ ਲਗਾਉਣਾ ਪੈਣਾ। ਫਾਲਸੋ ਹੋ ਜਾਂਦਾ ਜਦੋਂ ਆਪਾਂ ਰਿਮੋਰਖਿਓ ਨੂੰ ਗੱਡੀ ਪਿੱਛੇ ਬੰਨ੍ਹ ਦਿੰਦੇ ਤਾਂ ਆਪਾਂ ਨੂੰ ਛੋਟਾ ਟਾਇਰ ਉੱਤੇ ਚੱਕਣਾ ਹੁੰਦਾ, ਨਾ ਕਿ ਨੀਚੇ। ਠੀਕ ਹੈ, ਸੋ ਹੈ ਫਾਲਸੋ। Un rimorchio con impianto frenante ad inerzia, quando viene sganciato manualmente, resta bloccato automaticamente। ਇੱਕ ਰਿਮੋਰਖਿਓ ਜਿਹਦੇ ਵਿੱਚ ਬ੍ਰੇਕਿੰਗ ਸਿਸਟਮ ਹੈ ਇਨਰਸ਼ੀਆ ਵਾਲਾ, quando viene sganciato ਜਦੋਂ ਉਹਨੂੰ ਮੈਨੂਅਲੀ ਹਟਾਇਆ ਜਾਂਦਾ। ਠੀਕ ਹੈ, ਜਿਹੜਾ ਉਹਦਾ ਜੋੜੇ ਨੂੰ ਹਟਾਇਆ ਜਾਂਦਾ, ਗੱਡੀ ਨਾਲੋਂ ਅਲੱਗ ਕੀਤਾ ਜਾਂਦਾ। ਰੈਸਟਾ ਬਲੋਕਾਤੋ ਆਟੋਮੈਟਿਕਮੈਂਟ, ਕਹਿੰਦਾ ਆਟੋਮੈਟਿਕਲੀ ਉਹ ਬਲੋਕ ਰਹਿੰਦਾ, ਉਹ ਐਵੇਂ ਹੀ ਰਹਿੰਦਾ, ਬਸ ਜਿਵੇਂ ਖੜੀ ਕੀਤੀ ਉੱਥੇ ਉੱਥੇ ਰਹੇਗੀ। ਸੋ ਫਾਲਸੋ ਹੁੰਦੀ ਇੱਕ ਹੈਂਡ ਬ੍ਰੇਕ ਹੁੰਦੀ ਆ, ਉਹ ਲਗਾਉਣੀ ਪੈਂਦੀ ਆ। ਠੀਕ ਹੈ, ਨਾ ਕਿ ਆਟੋਮੈਟਿਕਲੀ ਲੱਗ ਜਾਂਦੀ ਆ। ਸੋ 204 ਨੰਬਰ ਕੰਪਲੀਟ। ਅਤੇ ਆਪਣਾ ਇਹਦੇ ਨਾਲ ਹੀ ਆਈ ਥਿੰਕ ਹਾਂਜੀ 10ਵਾਂ ਚੈਪਟਰ ਆਪਣਾ ਖਤਮ ਹੋ ਚੁੱਕਿਆ ਅਤੇ 11ਵਾਂ ਚੈਪਟਰ ਸ਼ੁਰੂ ਕਰਾਂਗੇ ਆਪਾਂ ਕੱਲ੍ਹ ਦੀ ਵੀਡੀਓ ਵਿੱਚ। ਅਤੇ ਆਪਣੀ ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ। ਅਤੇ ਜੇਕਰ ਤੁਹਾਨੂੰ ਸਾਡਾ ਕੀਤਾ ਹੋਇਆ ਉਪਰਾਲਾ ਵਧੀਆ ਲੱਗਦਾ ਪਿਆ, ਤੁਸੀਂ ਸਾਨੂੰ ਡੋਨੇਟ ਵੀ ਕਰ ਸਕਦੇ ਹੋ। ਸਾਡਾ ਡੋਨੇਸ਼ਨ ਲਿੰਕ ਨੀਚੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਤੁਸੀਂ ਸਾਨੂੰ ਪੋਸਟੇਪੇ ਰਾਹੀਂ ਵੀ ਡੋਨੇਟ ਕਰ ਸਕਦੇ ਹੋ। ਸੋ ਜੀ ਹੁਣ ਗੱਲ ਕਰਦੇ ਹਾਂ ਆਪਣੀ ਪਿਛਲੀ ਵੀਡੀਓ 'ਚ ਪੁੱਛੇ ਗਏ ਸਵਾਲ ਅਤੇ ਨਵੇਂ ਸਵਾਲ ਦੀ। ਸੋ ਜੀ 176 ਨੰਬਰ ਪੇਜ ਤੋਂ ਮੈਂ ਪੁੱਛਿਆ ਸੀ ਆਪਣਾ ਪਿਛਲਾ ਸਵਾਲ, ਇਲ ਕਾਰੀਕੋ ਨੋਨ ਪੋ ਦੀ ਨੋਰਮਾ, ਵੀ ਆਮ ਤੌਰ 'ਤੇ ਜਿਹੜਾ ਲੋਡ ਹੋਏਗਾ ਉਹ ਨਹੀਂ ਫੈਲ ਸਕਦਾ ਸਾਈਡਾਂ ਵਿੱਚ 30 ਸੈਂਟੀਮੀਟਰ ਤੋਂ ਜ਼ਿਆਦਾ ਰਿਸਪੈਕਟੋ ਆਲੇ ਲੂਚੀ ਦੀ ਪੋਜੀਸ਼ਨ del veicolo। ਜਿਹੜੀ ਲਾਈਟਾਂ ਹੁੰਦੀਆਂ ਨੇ ਪੋਜੀਸ਼ਨ ਵਾਲੀਆਂ ਉਹਨਾਂ ਤੋਂ 30 ਸੈਂਟੀਮੀਟਰ ਤੋਂ ਜ਼ਿਆਦਾ ਨਹੀਂ ਫੈਲ ਸਕਦਾ। 30 ਸੈਂਟੀਮੀਟਰ ਤੱਕ ਫੈਲ ਸਕਦਾ, ਇਸ ਤੋਂ ਜ਼ਿਆਦਾ ਨਹੀਂ ਫੈਲ ਸਕਦਾ। ਠੀਕ ਹੈ ਜੀ, ਸੋ ਇਹ ਵੀ ਵੇਰਵਾ ਆਪਣਾ। ਅਤੇ ਜਿਨ੍ਹਾਂ ਨੇ ਸਵਾਲ 'ਚ ਤੁੱਕੇ ਮਾਰੇ ਆ ਪਲੀਜ਼ ਥੋੜ੍ਹੀ ਧਿਆਨ ਨਾਲ ਵੇਖਿਆ ਕਰੋ ਵੀਡੀਓਜ਼ ਨੂੰ, ਵੀ ਕਿੱਦਾਂ ਕੀ ਦੱਸਿਆ ਜਾ ਰਿਹਾ। ਸੋ ਜੀ ਹੁਣ ਗੱਲ ਕਰਦੇ ਹਾਂ ਆਪਣੇ ਅੱਜ ਦੇ ਸਵਾਲ ਦੀ। ਅਤੇ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜਿਹੜੇ ਭੈਣ ਭਰਾ ਅਜੇ ਤੱਕ ਨਹੀਂ ਕੀਤਾ ਜ਼ਰੂਰ ਕਰ ਦੇਣ, ਅਤੇ ਜਿਨ੍ਹਾਂ ਨੇ ਵੀਡੀਓ ਨੂੰ ਲਾਈਕ ਵੀ ਨਹੀਂ ਅਜੇ ਤੱਕ ਕੀਤਾ ਜ਼ਰੂਰ ਕਰ ਦੇਣ। ਸੋ ਚਲੋ ਜੀ ਵੱਧਦੇ ਹਾਂ ਆਪਣੇ ਅੱਜ ਦੇ ਸਵਾਲ 'ਤੇ। ਸੋ ਜੀ ਇਹ ਸਾਡਾ ਅੱਜ ਦਾ ਸਵਾਲ, quando si scarica un veicolo con cassone ribaltabile pieno di sabbia o materiale simile è bene farlo con rapidità e senza mai arrestarsi fino al fine corsa del pistone sollevatore per evitare che il materiale si blocchi e si debba così scaricarlo a mano। ਆਪਣਾ ਜਵਾਬ ਮੈਨੂੰ ਕਮੈਂਟਾਂ 'ਚ ਵੇਰੋ ਦਾ ਵੀ ਅਤੇ ਫਾਲਸੋ ਦਾ ਐਫ। ਆਪਣਾ ਪ੍ਰੇਮ ਪਿਆਰ ਬਣਾਈ ਰੱਖਿਓ, ਚੈਨਲ ਨੂੰ ਅਤੇ ਸਾਡੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਡੇ ਹਰ ਇੱਕ ਭੈਣ ਭਰਾ ਤੱਕ ਸਾਡੀ ਆਵਾਜ਼ ਪਹੁੰਚ ਸਕੇ। ਸੋ ਚੰਗਾ ਜੀ, ਮਿਲਾਂਗੇ ਆਪ ਸਭ ਜੀ ਨੂੰ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।